ਮੈਨੂੰ ਵੀਰ ਇੱਥੇ ਪੁੱਛਦਾ ਹੁਣ ਮੈਂ ਜਦੋਂ ਬੈਠਾ ਸੀ ਉਹ ਮੁੰਡਾ ਨਹੀਂ ਆਇਆ ਸੀ ਡਾਕਟਰ ਕੀ ਨਾਮ ਦਾ ਉਹ ਆਖੇ ਨਿਤਨੇਮ ਕਹਿੰਦਾ ਭਾਈ ਸਾਹਿਬ ਕਿੰਨਾ ਨਿਤਨੇਮ ਕਿਵੇਂ ਕਰਾਂ ਪਹਿਲਾਂ ਮੈਨੂੰ ਪੁੱਛ ਕੇ ਹਟਿਆ ਮੈਂ ਕਿਹਾ ਅੱਛਾ ਕਿਵੇਂ ਹੈ ਚਿਰ ਹੋਇਆ ਇਹਨੂੰ ਕਹਿੰਦਾ ਹਾਂ ਤੇ ਕਿੰਨਾ ਚਿਰ ਹੋ ਗਿਆ ਕਹਿੰਦਾ ਵਾਹਵਾ ਚਿਰ ਹੋ ਗਿਆ ਹੁਣ ਮੈਂ ਉਹਨੂੰ ਪੁੱਛ ਰਿਹਾ ਵੀ ਦੀਵਾਨ ਸੁਣਦਾ ਹੁੰਦਾ ਹਾਂਜੀ ਸੁਣਦਾ ਹੁੰਦਾ ਉਦੋਂ ਬਾਅਦ ਜਦੋਂ ਉਹਨੇ ਸਵਾਲ ਪੁੱਛਿਆ ਮੈਂ ਕਿਹਾ ਤੂੰ ਦੀਵਾਨ ਨਹੀਂ ਸੁਣਦਾ ਕਹਿੰਦਾ ਨਹੀਂ ਸੁਣਦਾ ਹੁੰਦਾ ਮੈਂ ਕਿਹਾ ਜੇ ਸੁਣਦਾ ਹੁੰਦਾ ਤੇ ਤੂੰ ਆਹ ਸਵਾਲ ਨਹੀਂ ਸੀ ਮੈਨੂੰ ਤੇਰਾ ਸਵਾਲ ਦੱਸਦਾ ਤੂੰ ਸੁਣਦਾ ਨਹੀਂ ਕਿਉਂਕਿ ਸੁਣਨ ਵਾਲੇ ਬੰਦਿਆਂ ਦੇ ਸਵਾਲ ਹੋਰ ਤਰ੍ਹਾਂ ਦੇ ਨੇ ਜਿਹੜੇ ਨਹੀਂ ਸੁਣਦੇ ਇੱਕ ਮਿੰਟ 'ਚ ਫੜੇ ਜਾਂਦੇ ਨੇ ਵੀ ਤੂੰ ਤਾਂ ਚੈਵੇਂ ਹੀ ਮਾਰੀ ਜਾਂਦਾ ਝੂਠ ਬੋਲਦਾ ਫਿਰ ਇੱਕਦਮ ਕਹਿੰਦਾ ਹਾਂ ਨਹੀਂ ਸਾਰਾ ਤਾਂ ਨਹੀਂ ਕਦੀ ਕਦੀ ਕਲਿੱਪ ਸੁਣਦੀ ਮਤਲਬ ਕਦੀ ਕਦੀ ਕਲਿੱਪ ਹੁਣ ਇੱਕ ਗੱਲ ਵੇਖੋ ਬਈ ਮੈਨੂੰ ਕਹਿੰਦਾ ਮੈਂ ਕਿੰਨੀ ਬਾਣੀ ਪੜਾ ਨਿਤਨੇਮ ਕਿੰਨਾ ਕਰੀਏ ਕਿਵੇਂ ਕਰੀਏ ਇੱਕ ਗੱਲ ਚੇਤਾ ਰੱਖੋ ਘਰਾਂ 'ਚ ਬੈਠੇ ਵੀ ਸੁਣ ਲਿਓ ਕਈ ਬੱਚੇ ਬਹੁਤ ਜ਼ਿਆਦਾ ਪੜ੍ਹਦੇ ਆ ਫਿਰ ਵੀ ਪਾਸ ਨਹੀਂ ਹੁੰਦੇ ਤੇ ਕਈ ਬਹੁਤ ਥੋੜਾ ਜਿਹਾ ਪੜ੍ਹਦੇ ਆ ਪਾਸ ਹੋ ਜਾਂਦੇ ਘਰਾਂ 'ਚ ਨੋਟ ਕਰੋ ਕਈਆਂ ਦੇ ਨਿਆਣੇ ਕਹਿਣਗੇ ਪੇਪਰਾਂ ਵੇਲੇ ਹੀ ਕਿਤਾਬ ਚੱਕਦਾ ਸਾਰਾ ਸਾਲ ਨਹੀਂ ਹੱਥ ਲਾਉਂਦਾ ਪਰ ਨੰਬਰ ਪੂਰੇ ਥੋੜਾ ਪੜ੍ਹ ਕੇ ਸਮਝ ਆ ਜਾਂਦੀ ਪੜ੍ਹਦੇ ਥੋੜੇ ਨੇ ਸਮਝ ਜ਼ਿਆਦਾ ਲੈਂਦੇ ਨੇ ਤੇ ਸਮਝ ਕੇ ਚੰਗਾ ਲਿਖ ਦਿੰਦੇ ਨੇ ਤੇ ਕਈ ਰੱਟੇ ਮਾਰਦੇ ਨੇ ਦਿਨ ਰਾਤ ਵੀ ਸਾਰਾ ਸਾਲ ਪੜ੍ਹਦੇ ਆ ਪਰ ਜਦੋਂ ਐਗਜ਼ਾਮ ਦੇਣੇ ਆ ਉੱਥੇ ਨੰਬਰ ਠੀਕ ਠੀਕ ਜਾਂ ਫੇਲ ਹੋ ਜਾਣਗੇ ਜਾਂ ਠੀਕ ਠੀਕ ਨੰਬਰ ਨੇ ਇੱਕ ਘੱਟ ਪੜ੍ਹਦਾ ਉਹ ਫਿਰ ਵੀ ਅੱਗੇ ਲੰਘ ਜਾਂਦਾ ਮੈਂ ਇਹਨੂੰ ਕਿਹਾ ਮੈਂ ਕਿਹਾ ਭਰਾਵਾ ਮੇਰਿਆ ਗੱਲ ਸਿੱਧੀ ਹੈ ਜਿਹੜੇ ਜਿਹੜੇ ਤੇਰੇ ਕਾਰਜ ਨੇ ਉਹਦੇ ਵਿੱਚ ਪੂਰਾ ਪਾਸ ਹੋ ਕੇ ਵਿਖਾ ਪੜ੍ਹਾਈ ਵੱਧ ਕਰਦਾ ਘੱਟ ਕਰਦਾ ਇਹ ਤੇਰਾ ਪਰਸਨਲ ਵਿਸ਼ਾ ਹੈ ਬਾਣੀ ਬਹੁਤ ਜ਼ਿਆਦਾ ਪੜ੍ਹ ਘੱਟ ਪੜ੍ਹ ਸਾਨੂੰ ਨਹੀਂ ਪਤਾ ਸਾਨੂੰ ਤੇ ਤੂੰ ਪਾਸ ਹੋ ਕੇ ਵਿਖਾ ਕਿੰਨਾ ਪੜ੍ਹਦਾ ਅਗਲਾ ਮਾਂ ਪਿਓ ਕਹਿਣ ਵੀ ਬੱਚਾ ਕਵੇ ਫਿਕਰ ਨਾ ਕਰੋ 70% ਮੇਰੇ ਨੰਬਰ ਆਉਣਗੇ ਮੈਂ ਘੱਟ ਪੜ੍ਹਾਂ ਵੱਧ ਕਰਾਂ ਮੈਨੂੰ ਛੇੜਨ ਦੀ ਲੋੜ ਨਹੀਂ ਮੇਰੇ 70 ਤੋਂ ਘੱਟ ਆਏ ਮੈਨੂੰ ਫਿਰ ਫੜ ਲਿਓ ਮਾਂ ਪਿਓ ਪੁੱਛਣਗੇ ਉਸ ਬੱਚੇ ਨੂੰ ਫਿਰ ਕਹਿੰਦੇ ਠੀਕ ਹੈ ਨੰਬਰ ਆਉਣੇ ਨੇ ਤੇਰੇ ਠੀਕ ਹੈ ਉਹ ਕਵੇ ਮੈਂ ਟਾਈਮ ਤੇ ਹੀ ਪੜ੍ਹੂ ਬਸ ਹੁਣ ਘੱਟ ਪੜ੍ਹੇ ਵੱਧ ਪੜ੍ਹੇ ਇਹ ਨਹੀਂ ਗੱਲ ਪਾਸ ਹੋ ਕੇ ਵਿਖਾ ਇੱਥੇ ਬੰਦੇ ਉਹ ਵੀ ਅੱਛਾ ਜੇ ਐ ਹੁੰਦਾ ਨਾ ਵੀ 4 ਵਜੇ ਉੱਠ ਕੇ ਨਿਤਨੇਮ ਕਰਕੇ ਹੀ ਬੰਦਾ ਪਾਸ ਹੁੰਦਾ ਹੈ ਇੰਨਾ ਪੜ੍ਹ ਕੇ ਇੰਨਾ ਪੜ੍ਹਨਾ ਹੀ ਪੜ੍ਹਨਾ ਹੈ ਮਾਫ ਕਰਿਓ ਫਿਰ ਤੇ ਗ੍ਰੰਥੀ ਪਾਸ ਹੋ ਜਾਂਦੇ ਸਾਰੇ ਉਹਨਾਂ ਨੇ ਲੇਟ ਕੀਤਾ ਛੱਡਿਆ ਕਦੀ ਨਾਗਾ ਡਿਊਟੀ ਕੀਤੀ ਹੈ ਕੱਲਿਆ ਕੀਤਾ ਹੀ ਨਹੀਂ ਉੱਚੀ ਉੱਚੀ ਸੁਣਾਇਆ ਫਿਰ ਉਹ ਪਾਸ ਹੁੰਦੇ ਕਿੰਨੇ ਕੁ ਹੋਣਗੇ ਲੱਖ ਤੇ ਹੋਣਾ ਵੈਸੇ ਤੇ 3-4-5 ਲੱਖ ਹੋਣਗੇ 2.5 ਕਰੋੜ ਚੋਂ ਪਰ ਲੱਖ ਬੰਦਾ ਤੇ ਅੱਜ ਨੂੰ ਐ ਹੁੰਦਾ ਨਾ ਵੀ ਆਏ ਹਾਏ ਹਾਏ ਪਾਸ ਤੇ ਆ ਪੜ੍ਹਾਈ ਕੀਤੀ ਹੈ ਪਰ ਪਾਸ ਨਹੀਂ ਸਾਰੇ ਹੋਏ ਤੇ ਕਈ ਘੱਟ ਵੀ ਪੜ੍ਹੇ ਨੇ ਫਿਰ ਵੀ ਪਾਸ ਪੁਆਇੰਟ ਪੜ੍ਹਨ ਦਾ ਨਹੀਂ ਪੁਆਇੰਟ ਪਾਸ ਹੋਣ ਦਾ ਗੱਲ ਇਹ ਸਮਝਣੀ ਪੈਣੀ ਹੈ ਵੀ ਜ਼ਿੰਦਗੀ ਦੇ ਵਿੱਚ ਸਹੀ ਕੰਮ ਕਰਕੇ ਆਪਣੀ ਡਿਊਟੀ ਆਪਣੀ ਜੌਬ ਆਪਣਾ ਪਰਫੈਕਟ ਕੰਮ ਕਰਕੇ ਪਾਸ ਹੋ ਕੇ ਵਿਖਾ ਕਿੰਨਾ ਪੜ੍ਹਦਾ ਹੈ ਜ਼ਿਆਦਾ ਪੜ੍ਹਨਾ ਘੱਟ ਪੜ੍ਹਨਾ ਹੈ ਤੇਰਾ ਪਰਸਨਲ ਵਿਸ਼ਾ ਹੈ ਤੂੰ ਬਹੁਤ ਜ਼ਿਆਦਾ ਪੜ੍ਹ ਤੂੰ ਘੱਟ ਪੜ੍ਹ ਪਰ ਕਰਕੇ ਤੇ ਵਿਖਾ ਸਿੱਧੀ ਗੱਲ ਤੇ ਇਹ ਹੈ ਜਿਹੜੇ ਜਿਹੜੇ ਕੰਮ ਨੇ ਉਹ ਪਰ ਸਹੀ ਕਰਕੇ ਵਿਖਾ ਹੁਣ ਆਪਾਂ ਅੰਗਰੇਜ਼ ਨੂੰ ਇਹਨੂੰ ਕਹਿ ਦਈਏ ਵੀ ਤੂੰ ਸ਼ਬਦ ਪੜ੍ਹ ਕੇ ਸੁਣਾ ਹੁਣ ਸ਼ਬਦ ਇਹ ਕਵੇ ਕਿੰਨੀ ਪ੍ਰੈਕਟਿਸ ਕਰਨੀ ਚਾਹੀਦੀ ਘੱਟ ਕਰਾਂ ਕਿ ਵੱਧ ਕਰਾਂ ਆਪਾਂ ਕਹਾਂਗੇ ਸਾਨੂੰ ਨਹੀਂ ਪਤਾ ਚਾਹੇ ਕਰ 4 ਵਾਰ ਚਾਹੇ ਕਰ 1 ਵਾਰ ਪਰ ਅਸੀਂ ਤੈਨੂੰ ਆ ਸ਼ਬਦ ਕਿਹਾ ਤੇ ਇਹਨੂੰ ਪੜ੍ਹ ਕੇ ਸੁਣਾ ਇਹ ਕਹਾਂਗੇ ਸਾਨੂੰ ਕੀ ਲੱਗੇ ਪ੍ਰੈਕਟਿਸ ਬਹੁਤ ਜ਼ਿਆਦਾ ਕਰੇ ਚਾਹੇ ਘੱਟ ਕਰੇ ਸਾਡਾ ਮਸਲਾ ਨਹੀਂ ਨਾ ਇਹ ਸਾਡਾ ਮਸਲਾ ਵੀ ਇੱਥੇ ਜੇ ਸੁਰ ਹਿੱਲ ਗਈ ਨਾ ਤੇਰੀ ਫਿਰ ਅੱਖਾਂ ਕੱਢ ਕੱਢ ਕੇ ਡਰਾਵਾਂਗੇ ਇਦਾਂ ਹੀ ਕਰ ਫਿਰ ਕਮੈਂਟ ਆਉਣਗੇ ਥੱਲੇ ਵੀ ਬੇਸੁਰਾ ਹੋ ਗਿਆ ਹਿੱਲ ਗਿਆ ਸੁਰ ਸਹੀ ਨਹੀਂ ਲੱਗੀ ਹੁਣ ਸਾਨੂੰ ਕੀ ਮਤਲਬ ਹੈ ਭਾਵੇਂ ਘੱਟ ਪ੍ਰੈਕਟਿਸ ਕਰ ਭਾਵੇਂ ਵੱਧ ਕਰ ਕਈ ਸ਼ਬਦ ਰੱਟੇ ਹੁੰਦੇ ਨੇ ਪ੍ਰੈਕਟਿਸ ਦੀ ਬਹੁਤੀ ਲੋੜ ਨਹੀਂ ਪੈਂਦੀ ਪਰ ਕਈਆਂ ਵੇਲੇ ਚੇਤਾ ਭੁੱਲ ਜਾਂਦਾ ਹੁਣ ਗੱਲ ਇਹ ਹੈ ਨਾ
ਹੁਣ ਇਹ ਗੁਰਬਾਣੀ ਜਿਹੜੀ ਪੜ੍ਹਨੀ ਹੈ ਅਸੀਂ ਇਹ ਪ੍ਰੈਕਟਿਸ ਹੈ ਸਾਡੀ ਪਤਾ ਨਹੀਂ ਵੱਧ ਕਰੋਗੇ ਘੱਟ ਕਰੋਗੇ ਕਿਵੇਂ ਕਰੋਗੇ ਤੁਹਾਡੀ ਟੈਨਸ਼ਨ ਹੈ ਪਰ ਸਾਨੂੰ ਤੇ ਐ ਨਾ ਪਰਫੈਕਟ ਬਣ ਕੇ ਵਿਖਾਓ ਜ਼ਿੰਦਗੀ 'ਚ ਪਾਸ ਹੋ ਕੇ ਇਹ ਮੇਰਾ ਕੰਮ ਵੇਖੋ ਬੋਲਦਾ ਹੈ ਕਿ ਨਹੀਂ ਬੱਚਾ ਕਹੇ ਮੈਨੂੰ ਪੜ੍ਹਦੇ ਨੂੰ ਵੇਖੋ ਆਪਾਂ ਕਹਿੰਦੇ ਪੜ੍ਹਦੇ ਨੂੰ ਨਹੀਂ ਵੇਖਣਾ ਤੈਨੂੰ ਪਾਸ ਵੇਖਣਾ ਇਦਾਂ ਹੀ ਅੱਜ ਸਾਡੇ ਜਥੇਦਾਰ ਸਾਡੇ ਧਾਰਮਿਕ ਆਗੂ ਵੇਖ ਰਹੇ ਨੇ ਸਾਨੂੰ ਨਿਤਨੇਮ ਕਰਦਿਆਂ ਨੂੰ ਵੇਖੋ ਸਾਨੂੰ ਪੜ੍ਹਦਿਆਂ ਨੂੰ ਵੇਖੋ ਅਗਲਾ ਕਹਿੰਦੇ ਪੜ੍ਹਦਿਆਂ ਨੂੰ ਵੇਖੀਏ ਕਿ ਤੇਰੇ ਕੰਮਾਂ ਨੂੰ ਵੇਖੀਏ ਬੱਚੇ ਨੂੰ ਕਹਾਂਗੇ ਤੈਨੂੰ ਪੜ੍ਹਦੇ ਨੂੰ ਵੇਖੀਏ ਕਿ ਤੈਨੂੰ ਪਾਸ ਵੇਖੀਏ ਤੂੰ ਕਹਿੰਦਾ ਪੜ੍ਹਦੇ ਨੂੰ ਵੇਖੋ ਅਸੀਂ ਵੇਖਾਂਗੇ ਪਾਸ ਹੁੰਦਾ ਕਿ ਨਹੀਂ ਇਦਾਂ ਹੀ ਅਸੀਂ ਸਾਰਿਆਂ ਨੂੰ ਕਹਾਂਗੇ ਬਾਬਿਓ ਜਥੇਦਾਰੋ ਸਾਧੋ ਜਿਹੜੇ ਵੀ ਤੁਸੀਂ ਹੈਗੇ ਆ ਅਸੀਂ ਪਾਸ ਹੁੰਦਿਆਂ ਨੂੰ ਵੇਖਣਾ ਪੜ੍ਹਦਿਆਂ ਨੂੰ ਨਹੀਂ ਵੇਖਣਾ ਘੱਟ ਪੜ੍ਹੋ ਵੱਧ ਪੜ੍ਹੋ ਇਹ ਤੁਹਾਡਾ ਪਰਸਨਲ ਵਿਸ਼ਾ ਹੈ ਇਹ ਗੱਲ ਹੈ ਆ ਗਈ ਪਕੜ ਉਹਨੇ ਸਵਾਲ ਪੁੱਛਿਆ ਸੀ ਸਾਰਿਆਂ ਨੂੰ ਜਵਾਬ ਮਿਲ ਜਾਂਦਾ ਕਈ ਵਾਰੀ